कंपनी वर दिता सेवा करो टकसाल दे पढ़ाओ समा आएगा धर्म की राखी वास्ते जूझोगे तो आड़ा पावे शीस धर तो जुदा हो जाए वखरा हो जाए तो आड़े इस ब्रह्म ज्ञान के आनंद फर्क अंतर नहीं पवेगा कि यह वर है कि श्राप है। वर दिता गुरु जी ने सो खालसा जी उत्थे कृपालता की टकसाल क्यों चलानी पई के दे कै दे था के पढ़िया कै का अर्थ है करते की मित करते परमेश्वर की दी मित मर्यादा नू करता अकाल पुरख जानदा ते कै जा अथवा गुरु सूरमा जानदा ते जे ला जांगे के उहदा अर्थ बनेगा करते परमेश्वर दी मित मर्यादा नू करता ता जानदा पर के की जानदा गुरु सूरमा भाव कुछ भी नहीं जानदा ते जे गुरु नहीं जानदा ते फिर मनुख कित्थों जानेगा। इस वास्ते खालसा जी बाणी जितनी शुद्ध पढ़ांगे ओना आनंद आवेगा भात दोवे भरम भुलाणिया ते जे भात दूए पढ़ांगे ते दलंकड़े लाउणे पैणगे। इस वास्ते कोलो कोई लग मत नहीं लाउणी सो पढ़ो पाठ हुण सतगुरु जी कहिंदे ने भाई भात दोवे भरम भुलाणिया जिवें कोई इस्त्री होवे कुलखणी खोटे कर्मां वाली पतिव्रता धर्म नूं त्याग के पर पुरखां नाल प्यार करन वाली सो भावें पति कितना सुंदर होवे खोते वर्गा दा सुभाव हो जांदा है। खोते नूं दाणा पाओ चंगी निहारी पाओ नहीं चढ़दा रूड़ियां विच जा के ते कख आदिक खाण दा शकीन हुंदा है ओह खोते वर्गे सुभाव वाली जिहड़ी छुट्टड़ी स्त्री है ओहदा सुभाव ही ऐसा ही है। भावें कितना पति सुंदर होवे जवान होवे चंगे गुणा वाला होवे नेक सुभाव वाला होवे पर छुट्टड़ी इस्त्री जिहड़ी है ओह तां वी खोते दे तरे तरह पर पुरखां नाल प्यार करदी विशेवकार रूपी कखां नूं चुगण वास्ते ओह रूपक अलंकार द्वारा गुरु साहिब शब्द विच कहिंदे हन भादों भरम भुलाणियां जिहड़ियां इस्त्रियां भरम विच पै के मनुखा जन्म रूपी भादरों के महीने विच भुल गई हन उन्हां दा भाई दूजे पुरखां दे नाल ही हेत प्रेम लगा है सो आपदे पतियां नूं वस करन दे वास्ते टूणे टामणां विच लगियां रहिंदियां ते कई टूणे टामण करदियां होईयां सुहाग तों वी हथ धो के बैठ जांदियां सो ब्यंते दे ते साखियां घड़ी सामने रख दित्ती है सिंह ने टाइम हो गया है ब्यंत साखियां इन्हां प्रश्नां ते कि जिहड़ियां ने अपने पतियां नूं वस करन वास्ते अन्ने करन वास्ते ते आप चूरियां ते तोसे खाण वास्ते जतन कीते अखीर नूं सुहाग तों हथ धो के रंडे पाई कटना पिया ऐसे सुभाव वालियां जिहड़ियां हन ओह मनुखा जन्म रूपी भादरों दे महीने द्वारा भरम च पै के वकारां नूं भोगण वास्ते भुल गईआं द्वैत भाव विच उहनां ने हेत अपना प्रेम लाया होया जिहड़ियां ऐसियां भावें लखां सिगार बना लैण चीरनियां कढ लैण मीडियां गोंद लैण मोम ला के पत्तियां बना लैण जिवें मुरदार अस्थान च सवान आया उहदा कूकर इहो जिहा मूंह बना लैण रंग ला करके सुरखी पाउडर ला करके लखां सिगार भावें बना लैण अज कल तां शिंगार भी स्यापे वाले चल पए है ऐसा पहरावा बन गया है बस अड्डे ते जांदियां उत्थे खड़ियां रहिंदियां बस चली जांदी है ते जे कोई पुछदा है भाई तुसीं इत्थे क्यों खड़े हो भाई की करिए बस दी सीट जिहड़ी बारी वाली है चढ़न वाली ओह उच्ची है गोडा मुड़दा नहीं बस खड़ोती नहीं कोई जरूरी मगर पिया खुला पहरावा पा लो जिहड़ा गुरमत दा है। महाराज कहिंदे भावें लखां सिगार बना लैण ऐसे सुभाव वालियां जिन्हां दा पर पतियां दे नाल प्यार भाई उहनां दा लाया होया सिगार किसे भी कम नहीं आवेगा ऐसे खोटे सुभाव वाली जिहड़ी इस्त्री है ਇਹ ਤਾਂ ਬਾਹਰਲਾ ਪਹਿਰਾਵੇ ਦਾ ਕਥਨ ਕੀਤਾ ਹੈ ਇਸੇ ਦੁਆਰਾ ਪਤੀ ਪਰਮੇਸ਼ਰ ਤੇ ਜੀਵ ਰੂਪ ਇਸਤਰੀ ਦਾ ਆਰੰਭ ਤੋਂ ਸੁਣੋ ਲੋ ਪਤ
ਦੋਏ ਭਰਮ ਪੁਲਾਣੀਆ ਸਤਿਗੁਰੂ ਜੀ ਕਹਿੰਦੇ ਭਰ ਦੋਏ ਭਰਮ ਪੁਲਾਣੀਆ ਜਿਨ੍ਹਾਂ ਦਾ ਭਾਈ ਦੋ ਨਾਮ ਦੁਬਦਾ ਦਾ ਭਾ ਨਾਮ ਭਾਵਨਾ ਦਾ ਸੋ ਭਾਵ ਦਾ ਜਿਨ੍ਹਾਂ ਦਾ ਦਵੈਤ ਦੇ ਨਾਲ ਹੀ ਭਾਵ ਪ੍ਰੇਮ ਹੈ ਦੁਬਦਾ ਵਿੱਚ ਪ੍ਰੇਮ ਕਰਨੇ ਕਰਕੇ ਭਰਮ ਚ ਪੈ ਕਰਕੇ ਜੀਵ ਰੂਪ ਇਸਤਰੀਆਂ ਜੋ ਭੁੱਲ ਗਈਆਂ ਹਨ ਭਰਮ ਵੀ ਪੰਜ ਪ੍ਰਕਾਰ ਦਾ ਹੈ ਸੋ ਅਤੇ ਭੇਦ ਭਰਮ ਜਿਹੜਾ ਭੇਦ ਭਰਮ ਕਰਤਾ ਪਰਮਾਰਕ ਪੰਜ ਪ੍ਰਕਾਰ ਦੇ ਮੰਨੇ ਹੈ ਅਤੇ ਇਕੱਲਾ ਭੇਦ ਭਰਮ ਹੀ ਪੰਜ ਪ੍ਰਕਾਰ ਦਾ ਹੈ ਜੀਵ ਈਸ ਦਾ ਭੇਵ ਜੀਵ ਜੀਵ ਦਾ ਭੇਵ ਜੀਵ ਜੜ ਦਾ ਭੇਦ ਜੜ ਜੜ ਦਾ ਭੇਵ ਭੇਦ ਅਤੇ ਜੜ ਅਤੇ ਜੀਵ ਦਾ ਭੇਦ ਇਹ ਤਾਰ ਕੇ ਪੰਜ ਪ੍ਰਕਾਰ ਦਾ ਇਕੱਲਾ ਭੇਦ ਭਰਮ ਹੀ ਹੈ ਸੋ ਖਾਲਸਾ ਜੀ ਭਰਮ ਕੀ ਹੁੰਦਾ ਹੈ ਯਥਾਰਥ ਵਰਸ ਯਥਾਰਥ ਵਸਤੂ ਦਾ ਸਮਾਨ ਗਿਆਨ ਅਤੇ ਆ ਯਥਾਰਥ ਵਸਤੂ ਦਾ ਵਿਸ਼ੇਸ਼ ਗਿਆਨ ਇਹਨੂੰ ਭਰਮ ਕਹਿੰਦੇ ਹੈ ਜਿਵੇਂ ਰੱਸੀ ਹੈ ਉਹ ਜੋ ਰੱਸੀ ਹੈ ਉਹਦਾ ਖਾਲਸਾ ਜੀ ਸੱਪ ਪ੍ਰਤੀਤ ਹੋਣ ਲੱਗ ਪਿਆ ਯਥਾਰਥ ਵਸਤੂ ਸਹੀ ਵਸਤੂ ਤਾਂ ਹੈ ਰੱਸੀ ਪਰ ਉਹਦਾ ਵਿਸ਼ੇਸ਼ ਗਿਆਨ ਭਾਸਣ ਲੱਗ ਪਿਆ ਸੱਪ ਪ੍ਰਤੀਤ ਹੋਣ ਲੱਗ ਗਿਆ ਅਤੇ ਆ ਯਥਾਰਥ ਵਸਤੂ ਉਹਦੇ 'ਚ ਸੱਪ ਪ੍ਰਤੀਤ ਹੁੰਦਾ ਹੈ ਅਤੇ ਉਹਦਾ ਵਿਸ਼ੇਸ਼ ਗਿਆਨ ਹੋ ਗਿਆ ਵਿਸ਼ੇਸ਼ ਜਿਹੜਾ ਉਹ ਸੱਪ ਪ੍ਰਤੀਤ ਹੁੰਦਾ ਹੈ ਅਤੇ ਯਥਾਰਥ ਵਸਤੂ ਹੈ ਰੱਸੀ ਪਰ ਉਹਦਾ ਸਮਾਨ ਗਿਆਨ ਪ੍ਰਤੀਤ ਹੁੰਦਾ ਸਹੀ ਨਹੀਂ ਦਿਸਦੀ ਸਹੀ ਨੂੰ ਗਲਤ ਮੰਨਣਾ ਅਤੇ ਗਲਤ ਨੂੰ ਸਹੀ ਮੰਨਣਾ ਉਹਨੂੰ ਭਰਮ ਕਹਿੰਦੇ ਹਨ ਇਸ ਤਰ੍ਹਾਂ ਦੁਬਦਾ ਦੇ ਭਾਵ ਥੱਲੇ ਭਰਮ 'ਚ ਪੈ ਕਰਕੇ ਜੀਵ ਇਸਤਰੀਆਂ ਜੋ ਭੁੱਲ ਗਈਆਂ ਹਨ ਦੂਜੇ ਦਵੈਤ ਭਾਵ ਵਿੱਚ ਹੇਤ ਲੱਗ ਗਿਆ ਹੈ ਪ੍ਰੇਮ ਲੱਗ ਗਿਆ ਹੈ ਜੰਡ ਨੂੰ ਸੰਧੂਰ ਪੁੱਕਣਾ ਪਿੱਪਲ ਨੂੰ ਪਾਣੀ ਪਾਉਣਾ ਕੋਈ ਹੰਨੇ ਦੀ ਕੋਈ ਬੰਨੇ ਦੀ ਕੋਈ ਪਹਾੜਾਂ ਵਾਲੇ ਰੰਨੇ ਦੀ ਕੋਈ ਢੋਲ ਧਮੱਕਾ ਸਰਵਰ ਦਾ ਕੰਨਾ ਮੰਨਾ ਕੁਰਰੂ ਤੂੰ ਮੇਰਾ ਚੇਲਾ ਅਤੇ ਮੈਂ ਤੇਰਾ ਗੁਰਰੂ ਐਸਿਆਂ ਦੇ ਵਿੱਚ ਜਿਨ੍ਹਾਂ ਦਾ ਲੱਗ ਗਿਆ ਅਜੀਵ ਰੂਪ ਇਸਤਰੀਆਂ ਦਾ ਭਾਈ ਭਾਵੇਂ ਉਹ ਲੱਖਾਂ ਸਿਗਾਰ ਬਣਾ ਲੈਣ ਤਰਾਟਕ ਵੀ ਸਾਧ ਲੈਣ ਤਰਾਟਕ ਆਰਕ ਸਾਧਨਾ ਪੁਰਾਣਾ ਜਾਮ ਕਰਨਾ ਨਿਉਲੀ ਧੋਤੀ ਆਰਕ ਸਾਧਨ ਇਹਨਾਂ ਸਾਧਨਾ ਰੂਪੀ ਸਿਗਾਰਾਂ ਨੂੰ ਭਾਵੇਂ ਲਾ ਲੈਣ ਇੱਕ ਮਹਾਂਪੁਰਖਾਂ ਨੂੰ ਸਾਧ ਮਿਲਿਆ ਸੀ ਅਚਲ ਬਟਾਲੇ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਨੂੰ ਉਹਨਾਂ ਟਾਈਮਾਂ 'ਚ ਗੱਡੀਆਂ ਤਾਂ ਕੋਲ ਨਹੀਂ ਸੀ ਤੁਰ ਕੇ ਜਾਣਾ ਪੈਂਦਾ ਸੀ ਇੱਧਰੋਂ ਵਿਚਰਦੇ ਵਿਚਰਦੇ ਅਚਲ ਬਟਾਲੇ ਦਰਸ਼ਨ ਕਰਕੇ ਹਰਗੋਬਿੰਦਪੁਰ ਸਾਹਿਬ ਪਹੁੰਚਣਾ ਸੀ ਉੱਥੇ ਇੱਕ ਬੜਾ ਮੋਟਾ ਸਾਧ ਚੰਗਾ ਆਸਣ ਲਾ ਕੇ ਬੈਠਿਆ ਕਰੇ ਜਿਵੇਂ ਕਈਆਂ ਸਾਧ ਨੂੰ ਹੁਣ ਵੀ ਬਿਮਾਰੀ ਹੈ ਗੁਰੂ ਥੱਲੇ ਭਾਵੇਂ ਇੱਕ ਕੱਪੜਾ ਹੀ ਹੋਵੇ ਆਪਦੇ ਥੱਲੇ ਗਲੀਚਾ ਜ਼ਰੂਰ ਵਿਛਾਉਂਦੇ ਹੈ ਉਹਨੂੰ ਵੀ ਇਹ ਸੁਭਾਅ ਸੀ ਅਤੇ ਸਾਧਨ ਕੀ ਸੀ ਇਹ ਘੋਰ ਮੰਤਰ ਸਾਧਿਆ ਹੁੰਦਾ ਹੈ ਜਿਵੇਂ ਬਾਬੂ ਸੌਣ ਸਿੰਘ ਸੀ ਰਾਲਾ ਸਵਾਮੀਆਂ ਦਾ ਉਹਨੇ ਸਾਧਿਆ ਸੀ ਸੁਪਾਰੀ ਖਾ ਲੈਣੀ ਅਤੇ ਕਿਰਿਆ ਦੁਆਰਾ ਬਾਹਰ ਕੱਢ ਕੇ ਉਹਨੂੰ ਧੋ ਕੇ ਅਤੇ ਰਗੜ ਕੇ ਲੰਗਰ 'ਚ ਰਲਾ ਕੇ ਵਰਤਾ ਦੇਣੀ ਉਹਨੂੰ ਜਿਨ੍ਹਾਂ ਨੇ ਖਾ ਲੈਣਾ ਉਹਦੇ 'ਤੇ ਖਾਣ ਜਿਸ ਦੇ ਕਿਰਿਆ ਦੁਆਰਾ ਉਹ ਵਸਤੂ ਆਈ ਹੋਵੇ ਉਹਦਾ ਅਸਰ ਖਾਣ ਵਾਲਿਆਂ 'ਤੇ ਪੈ ਜਾਂਦਾ ਇਹਨੂੰ ਘੋਰ ਮੰਤਰ ਕਹਿੰਦਾ ਦੱਸਣਾ ਔਖਾ ਜਿਹਾ ਇਸ ਵਾਸਤੇ ਹੈ ਘੋਰ ਮੰਤਰ ਸਾਧਨਾ ਉਹਨੂੰ ਕਹਿੰਦੇ ਆ ਜਿਹੜਾ ਘੋਰ ਮੰਤਰੀ ਆ ਆਪਣੀ ਕਿਰਿਆ ਨੂੰ ਆਪ ਖਾਵੇ ਸ਼ਰਲੇ ਆਲਕ ਨੂੰ ਵਿਸ਼ਟਾ ਆਲਕ ਨੂੰ ਉਹਨੂੰ ਖਾ ਕੇ ਅਤੇ ਫਿਰ ਦੁਬਾਰਾ ਉਹ ਕਿਰਿਆ ਨੂੰ ਬਾਹਰ ਕੱਢੇ ਉਹਨੂੰ ਕਹਿੰਦੇ ਘੋਰ ਮੰਤਰ ਬਹੁਤ ਭੈੜਾ ਜਿਹਾ ਸਾਧਨ ਹੈ ਇਸ ਵਾਸਤੇ ਸ਼ਾਰੇ ਮਾਤਰੀ ਉਹਨਾਂ ਕਿਹਾ ਉਹ ਸੁਪਾਰੀ ਖਾ ਕੇ ਬਾਹਰ ਕੱਢਣੀ ਧੋ ਕੇ ਰਗੜ ਕੇ ਲੰਗਰ 'ਚ ਵਰਤਾਉਣੀ ਫਿਰ ਜਿਨ੍ਹਾਂ ਨੇ ਉਹ ਖਾ ਲੈਣੀ ਉਹਨਾਂ ਦੇ ਉੱਪਰ ਅਸਰ ਪੈ ਜਾਣਾ ਗੁਰਮੁਖ ਪਿਆਰੇ ਸੱਚਖੰਡ ਵਾਸੀ ਭਾਈ ਰਣਧੀਰ ਸਿੰਘ ਸਾਹਿਬ ਨੇ ਇੱਕ ਵਾਰੀ ਪੰਜਾ ਪਿਆ ਸੀ ਅਤੇ ਉਸ ਵੇਲੇ ਬਾਬੂ ਸੌਣ ਮਾਲ ਨੂੰ ਸ਼ਿਕਾਇਤ ਖਾਣੀ ਪਈ ਸੀ ਮੂੰਹ ਸਿੱਧਾ ਜਿਹਾ ਹੋਇਆ ਸੀ ਅਤੇ ਇਸੇ ਤਰ੍ਹਾਂ ਅਚਲ ਬਟਾਲੇ ਵਾਲਾ ਵੀ ਇੱਕ ਵੇਰਾ ਮਿਲਿਆ ਸੀ ਉਹ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੂੰ ਮਿਲਿਆ ਸੀ ਉਹਦਾ ਸਾਧਨ ਸਾਧਿਆ ਸੀ ਇੱਕ ਕਾਲਾ ਰੰਗ ਦਾ ਕਿਣਕਾ ਰੱਖ ਕੇ ਨਿਗਾਹ ਸਾਹਮਣੇ ਨਿਗਾਹ ਉਹਦੇ 'ਚ ਟਿਕਾਈ ਰੱਖਣੀ ਜਦੋਂ ਦੋ ਚਾਰ ਪੰਜ ਮਿੰਟ ਵਾਸਤੇ ਨਿਗਾਹ ਟਿਕਣ ਲੱਗ ਪਵੇ ਫਿਰ ਤੁਰੀ ਜਾਂਦੀ ਕੀੜੀ 'ਤੇ ਨਿਗਾਹ ਟਿਕਾਉਣੀ ਆਪਣੀ ਨਿਗਾਹ ਦੀ ਸ਼ਕਤੀ ਨਾਲ ਉਹ ਕੀੜੀ ਨੂੰ ਰੋਕ ਲੈਣਾ ਚੱਲਣ ਨਾ ਦੇਣਾ ਫਿਰ ਕੀੜੇ 'ਤੇ ਟਿਕਾਉਣੀ ਫਿਰ ਉਦੋਂ ਵੱਡੇ ਜਾਨਵਰ 'ਤੇ ਟਿਕਾਉਣੀ
फिर वह शक्ति वही रही निगाह फिर घोड़े से मनुख से टिका निगाह टिकाउन लग पैनी इनी निगाह शक्ति हो जानी त्राट साधदिया साधदिया के मनुख वाल निगाह न जरा कबीर असरा तक लेना ते मनुख ने प्रभावित हो जाना जो बचन कहना मन लेना एहो जा साधन पर यह उन्होंने लोगों से चलते है जेड़े लोग नगुरे है जेड़े गुरु वाले नहीं बाणी नहीं पढ़ते तो जेड़ा बाणी पढ़ने वाला होवे ते ओ त्राटक साधन वाले उन्होंने रगड़े चा जाते हैं महापुरखा को पोथियां सी गुटके सिसंगा को मैं संगत नूं भी बेनती करा कई बार जे मिलन जाते हैं गुटके कोल पाए होंगे रखे होंगे है तो थले बह जाते हैं सिंगो थले नहीं बहना किड्डा वड्डा साध होवे किड्डा वड्डा लीडर होवे गुटका लैके जां तां खड़े रहना है तो जां गुटका उच्चे थां ते रख के फिर आप थले बैठना है गुरबाणी का सत्कार करना है उत्थे महापुरख मिलणगे कुछ कनार सिंह सी उह साध कह लगा बह जाओ सिंह कह लगे बाबा जी असीं तां दर्शन करने सी साडे कोल गुरु कीआं पोथियां बैठ नहीं सकदे कहिंदा मैं हुण बिठा लांगा सिंह सी रहत वाले बाणी पढ़दे कहिंदे बिठा लै लगा झाकण अखां लाल जिहां कीतियां और जिवें गुरमेल संभागे पुराने वाला है वह भी अखा जी वीं टेढ़िया जी काफ़ी करता हूँ हूँ तो हट उठ गया दिल्ली जाकर राजीव होना लग पाया विखाउण इंदिरा भी शैन विखा पर पक्का पता तो मैनू है नहीं राजीव का तो पता है तो वह भी लगा विखाउण की जोर चलना सी बाणी पढ़ने वाले तो खालसा जी फिर लकीर जी कढ़न लगा लकीर नाल उहना जोर चलिया फिर संख चुक लिया संख नाल उहना जोर चलिया उत्थे मिस्त्री सिंह कंध कढ़दे सी वह आके संतां नूं कहण लगे बाबा जी ये की गल तुहाडे ते जोर नहीं चलता कहिंदे भाई साध नूं पुछ लो जदों जाके पुछिया कहिंदा जी अमृतधारी है जिहड़ा अमृतधारी रहत वाला होवे भावें बाणी भी घट पढ़दा होवे ओले ते मेरा असर नहीं चलता जिहड़े गुल्ली छल्ली राम होणी है उहनां ते तां चल पैंदा है उस वेले सुन के नीवी पौनी पई सी पर जिहड़े ऐसे लोग है गुरबाणी तों ते रहत मर्यादा तों रहत है उन्हां बारे कहिंदे लख सिगार बनाया भावें लखा सिगार त्राटकां नूं साधन रूप बना लैण भावें सिगार तां 16 प्रकार दे बाहर दे भी हन त्रै काले दो उजले पतले 5 प्रकार 4 कठन दो चीकने 16 जां शिंगार ये तां कवियां ने बाहरले दसे है 3 काले अखां दे भरवट्टे काले होने केस काले होने अस्तर काले होने ते 2 उजले नौ ते दंद बहुते चिट्टे होने 4 कठन छाती डौले आसन स्थान ते उरुआरक करड़े होने ते 2 चीकने केस चिकनत वाले चमड़ी कोमल होनी ये तो है काव्यरस का नक्शा इस तरह ब्रह्म ज्ञानी भी 16 शिंगार लाउंदे है क्योंकि ज्ञान राव जब सेजा आवै तो नानक भोग करे ही वह भी भोगों नूं भोगदे अकाल पुरख परमेश्वर पति दे नाल एका पुरख सबाई नार दे महावाक मुताबक वह कहड़ा लाउंदे है त्रै काले तिने काल वर्त भूत ते भविख ये जिहड़े तिने काल इन्हां नूं पवित्र करना बाणी पढ़ के बालक जवानी ते बिरध अवस्था ये भी तिन काल है जागृत सुपन ते सुखोपत इन्हां तिन्नां अवस्था नूं साधना ये भी खालसा जी तिन काल हन त्रै काले दो उजले आ लोक ते परलोक इत्थे सेवा करनी सिमरन करना परलोक वास्ते सिमरन इत्थों वास्ते सेवा ये दोवें चीज़ां पवित्र कर लेनियां ये दो उजले है 4 कठिन वैराग विवेक खट संपत्ति ते मोख इच्छा ये 4 साधन संयुक्त होना इन्हां नूं साध लेना ये 4 कठिन है ते 4 कठिन दोए चीक ने मन ते बुद्ध इन्हां नूं प्रेम रूपी घिओ विच भगती दी खंड पा के स्निग्ध कर लेना मिठास दे सहत कर लेना ये 16 शिंगार ब्रह्म ज्ञानी लाउंदे है पर बाहरले जिहड़े पखंडी है उन्होंने शिंगार का कतन है भावें लखा शिंगार बना लैण पर भाई किसी भी काम नहीं आउणगे सिक्खी धारण कीती तो बगैर पखंडी जिहड़े कहिंदे है तुहानूं कार ते चढ़ा के नरक छड आवांगे आप ही चले जांदे हन जित दिन पाए दे बिनस सी बिनस दी सी बिनस दी है ते बिनसेगी आने वाले समय विच जदों बिनस दी दे ना सुंदी है तू वेला कह
ਸਨ ਪ੍ਰੇਤ। ਉਸ ਵੇਲੇ ਮਿੱਤਰ ਦੋਸਤ ਵੀ ਸਾਰੇ ਪ੍ਰੇਤ ਹੀ ਕਹਿਣ ਲੱਗ ਪੈਣਗੇ। ਸਭ ਤੋਂ ਤਾਂ ਨੇੜੇ ਘਰ ਵਾਲੀ ਮੰਨੀ ਹੈ, ਜਿਹਦਾ ਇੱਕੋ ਪਰਦਾ ਮੰਨਿਆ, ਉਹਦੇ ਬਾਰੇ ਵੀ ਬਚਨ ਕਹੇ ਹਨ ਕਿ ਭੂਤ ਭੂਤ ਕਰ ਭਾਗੀ, ਇਹ ਵੀ ਪ੍ਰੇਤ ਪ੍ਰੇਤ ਕਰਕੇ ਭੱਜ ਜਾਵੇਗੀ। ਬਾਬੇ ਬਕਾਲੇ ਸਾਹਿਬ ਦੀ ਸਾਖੀ ਹੈ, ਨੌਵੇਂ ਪਾਤਸ਼ਾਹ ਦਾ ਸਿੱਖ ਸੀ, ਉਸ ਨੂੰ ਯੋਗਾ ਅਭਿਆਸ ਸਿਖਾ ਦਿੱਤਾ, ਵਿਆਹ ਕਰਵਾ ਕੇ ਘਰੇ ਰਹਿਣ ਲੱਗ ਪਿਆ, ਮੋਹ ਫਸ ਗਿਆ। ਗੁਰੂ ਨੇ ਕਿਹਾ ਜਾਓ ਜਾ ਕੇ ਸਿੱਖ ਨੂੰ ਲਿਆਓ, ਲਿਆਂਦਾ, ਪੁੱਛਿਆ, ਦੱਸਿਆ, ਕਹਿਣ ਲੱਗਾ ਜੀ ਮੇਰੇ ਘਰ ਵਾਲੀ ਪ੍ਰੇਮ ਕਰਦੀ ਹੈ। ਮਹਾਰਾਜ ਕਹਿਣ ਲੱਗਾ ਕਿੰਨਾ ਕੁ? ਕਹਿੰਦਾ ਜੀ ਦੱਸ ਨਹੀਂ ਸਕਦਾ ਇੰਨਾ ਜ਼ਿਆਦਾ। ਮਹਾਰਾਜ ਹੱਸ ਪਏ, ਕਹਿਣ ਲੱਗੇ ਤੈਨੂੰ ਯੋਗਾ ਅਭਿਆਸ ਸਿਖਾਇਆ? ਕਹਿੰਦਾ ਹਾਂ ਜੀ। ਮਹਾਰਾਜ ਕਹਿੰਦੇ ਸਵਾਸ ਚੜ੍ਹਾਵੀਂ, ਸਵਾਸ ਚੜ੍ਹਾਏ, ਉਤਾਰਨ ਸ਼ਕਤੀ ਗੁਰੂ ਨੇ ਖਿੱਚ ਲਈ। ਥੋੜ੍ਹਾ ਚਿਰ ਅਸੀਂ ਸ਼ਾਦੀ ਹੋਈ ਨੂੰ ਘਰ ਵਾਲੀ ਨੇ ਜਗਾਇਆ, ਪਤੀ ਜੀ ਉੱਠੋ ਇਸ਼ਨਾਨ ਕਰੋ, ਅੰਮ੍ਰਿਤ ਵੇਲਾ। ਪਰ ਹੁਣ ਪਤੀ ਦੇ ਸਵਾਸ ਹੋਣ 'ਤੇ ਉੱਠੇ ਨਾ, ਦਸਵੇਂ ਦਵਾਸ ਸਵਾਸ ਚੜ੍ਹਾਏ ਹੈ, ਬਾਹਰ ਤਾਰੇ ਵੇਖ ਕੇ ਟਾਈਮ ਦਾ ਅੰਦਾਜ਼ਾ ਲਾਇਆ ਕਿ ਪਹਿਰ ਰਾਤ ਰਹਿੰਦੀ ਹੈ, ਖਿਆਲ ਕੀਤਾ ਹੁਣੇ ਤੋਂ ਰੋਣਾ ਸ਼ੁਰੂ ਕੀਤਾ, ਕਦੋਂ ਸੰਸਕਾਰ ਹੋਵੇਗਾ, ਭੁੱਖੀ ਮਰ ਜਾਵਾਂਗੀ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ, ਇਹਨੂੰ ਚੇਤੇ ਰੱਖ ਕੇ ਕਹਿਣ ਲੱਗੀ ਪਹਿਲਾਂ ਖੀਰ ਬਣਾ ਕੇ ਛੱਕ ਲਵੀਏ, ਚੂਰੀ ਕੁੱਟ ਕੇ ਰੱਖ ਦਿੱਤੀ ਕਿ ਲੁੱਕ ਕੇ ਰਾਤ ਨੂੰ ਛੱਕ ਲਵਾਂਗੀ। ਹੁਣ ਉਹਨੂੰ ਦਿਸੀ ਸਾਰਾ ਕੁਝ, ਸੁਣੀ ਸਾਰਾ ਕੁਝ ਆਉਂਦਾ ਅਤੇ ਬੋਲ ਸਕਦਾ ਨਹੀਂ, ਲੱਗਾ ਚੇਤੇ ਕਰਨ ਨੌਵੇਂ ਪਾਤਸ਼ਾਹ ਨੂੰ ਬਚਾ ਲਓ। ਹੁਣ ਖਾਲਸਾ ਦੀ ਤਿਆਰੀ ਹੋ ਗਈ ਸੰਸਕਾਰ ਦੀ, ਇਸ਼ਨਾਨ ਕਰਵਾ ਕੇ ਸੰਸਕਾਰ ਵਾਸਤੇ ਲੈ ਚੱਲੇ ਜਿੱਥੇ ਬਾਬਾ ਬਕਾਲਾ ਸਾਹਿਬ ਦਾ ਵੱਡਾ ਗੁਰਦੁਆਰਾ ਹੈ, ਉੱਥੋਂ ਦੀ ਲੰਘਣਾ ਸੀ। ਸਾਰੇ ਪਰਿਵਾਰ ਦੇ ਜੀ ਰੋਂਦੇ ਜਾ ਰਹੇ ਹੈ, ਘਰ ਵਾਲੀ ਵੀ ਕਹਿ ਰਹੀ ਹੈ ਕੰਤਾ ਸਵਰਗ ਸੁਧਾਰਿਆ, ਮੈਨੂੰ ਵੀ ਕਸ਼ ਭਾਖ, ਕੰਤਾ ਸਵਰਗ ਸੁਧਾਰਿਆ, ਮੈਨੂੰ ਵੀ ਕਸ਼ ਭਾਖ। ਰੱਜੀ ਹੋਈ ਆ ਬਾਸਪਤੀ ਚੌਲਾਂ ਦੀ ਅਤੇ ਸੋਹਲੇ ਗਾ ਰਹੀ ਪਤੀ ਦੇ ਵਿਛੋੜੇ ਦੇ। ਖਾਲਸਾ ਜੀ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਸ ਪਹੁੰਚੇ ਤਾਂ ਮਹਾਰਾਜ ਨੇ ਕਿਹਾ ਕਿ ਭਾਈ ਜੇ ਇਹਨੂੰ ਅਸੀਂ ਜ਼ਿੰਦਾ ਕਰ ਦੇਈਏ, ਹੁਣ ਕਿਹੜਾ ਐਸਾ ਮਨੁੱਖ ਹੈ ਜਿਹੜਾ ਪੁੱਤ ਮਰਿਆ ਹੋਵੇ ਨੌਜਵਾਨ ਅਵਸਥਾ 'ਚ ਅਤੇ ਸਾਧ ਕੋਈ ਕਹਿ ਦੇਵੇ ਮਾਪਿਆਂ ਨੂੰ ਜਾਂ ਘਰਵਾਲੀ ਨੂੰ, ਇਹ ਤਾਂ ਭਾਵੇਂ ਕਹਿ ਦੇਣ ਕਿ ਸੰਤ ਜੀ ਤੁਸੀਂ ਭਾਵੇਂ ਮਰ ਜਾਓ, ਸਾਡਾ ਜ਼ਰੂਰ ਜਿਉਂਦਾ ਕਰਦੇ ਹੋ, ਪਰ ਇਹ ਕੋਈ ਨਹੀਂ ਕਹਿੰਦਾ ਸੰਤਾ ਤੂੰ ਵੀ ਜਿਉਂਦਾ ਰਹਿ। ਗੁਰੂ ਸਾਹਿਬ ਨੂੰ ਕਹਿਣ ਲੱਗੇ ਜੀ ਆਪ ਸਮਰੱਥ ਹੋ। ਮਹਾਰਾਜ ਨੇ ਉਸ ਵੇਲੇ ਕਿਰਪਾ ਦ੍ਰਿਸ਼ਟੀ ਨਾਲ ਤੱਕਿਆ, ਜਿੰਦਾ ਕਰ ਦਿੱਤਾ ਅਤੇ ਘਰਵਾਲੀ ਫਿਰ ਲੱਗੀ ਪਖੰਡ ਜਾ ਕਰਨ, ਕਹਿਣ ਲੱਗੀ ਕੰਤਾ ਸਵਰਗ ਸੁਧਾਰਿਆ, ਮੈਨੂੰ ਵੀ ਕਸ਼ ਭਾਖ, ਹੇ ਕੰਤ ਪਤੀ ਮੈਨੂੰ ਤਾਂ ਕੁਝ ਦੱਸ ਜਾਂਦਾ ਕਿੱਧਰ ਗਿਆ ਸੀ। ਉਹਨੂੰ ਪਤਾ ਲੱਗ ਗਿਆ ਤਾਂ ਠੱਗੀ ਵੱਜੀ ਹੈ, ਅਤੇ ਤਵੇਲਾ ਕੈਸਰ ਪ੍ਰੇਤ, ਇਹ ਤਾਂ ਪ੍ਰੇਤ ਪ੍ਰੇਤ ਕਹਿੰਦੀ ਸੀ, ਝੂਠੇ ਸੋਹਲੇ ਗਾਉਂਦੀ ਸੀ। ਉਸ ਵੇਲੇ ਉੱਤਰ ਦਿੱਤਾ, ਕਹਿਣ ਲੱਗਾ ਜੈਸੇ ਪਾਇਸ ਖਾਈਆ ਤੈਸੇ ਚੂਰੀ ਚਾਖ, ਪਾਇਸ ਨਾਮ ਹੈ ਖੀਰ ਦਾ। ਕਹਿਣ ਲੱਗਾ ਜਿਵੇਂ ਖੀਰ ਖਾ ਕੇ ਪੇਟ ਪੂਰਤੀ ਕੀਤੀ ਹੈ ਨਾ, ਇਸੇ ਤਰ੍ਹਾਂ ਜਿਹੜੀ ਚੂਰੀ ਲੁਕੋ ਕੇ ਰੱਖ ਕੇ ਆਈ ਕੁੱਟ ਕੇ ਉਹ ਜਾ ਕੇ ਖਾ ਲੈ, ਹੁਣ ਹੀ ਤੇਰੇ ਰਿੜਕੇ ਚੜਾਂਗਾ। ਇਸ ਵਾਸਤੇ ਗੁਰੂ ਜੀ ਕਹਿੰਦੇ ਹਨ ਜਿੱਤ ਦਿਨ ਪੜੋ, ਜਿੱਤ ਦਿਨ ਜਿਸ ਦਿਨ ਭਾਈ ਦੇ ਬਿਨਸ ਸੀ ਨਾਸ ਹੋਵੇਗੀ ਹੁੰਦੀ ਹਾਂ। ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸਿਉਂ ਸਭ ਲਾਗਿਓ, ਕੋ ਕਾਹੂ ਕੋ ਨਾ ਹੀ ਰਹਾਓ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਉ ਦਿਸ ਘੇਰਾ, ਦੇਵਤ ਪਰੀ ਸਭੀ ਸੰਸਾਰਤ ਕੋ ਨਾ ਆਪਤ ਨੇਰਾ, ਘਰ ਕੀ ਨਾਰ ਬਹੁਤ ਹਿਤ ਜਾ ਸਿਓ, ਸਦਾ ਰਹਿਤ ਸੰਗ ਲਾਗੀ, ਜਾਵੀ ਹੰਸ ਤਰੀ ਏਕ ਆਇਆ, ਪ੍ਰੇਤ ਪ੍ਰੇਤ ਕਰ ਭਾਗੀ, ਇਹ ਬਿਦਕੋ ਵਿਵਹਾਰ ਬਣੇ ਹੋ, ਜਾ ਸਿਓ ਨਿਹੋ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮਨਾ ਆਇਓ, ਤੇ ਤਵੇਲਾ ਕੈਸਨ ਪ੍ਰੇਤ। ਉਸ ਵੇਲੇ ਪ੍ਰੇਤ ਪ੍ਰੇਤ ਹੀ ਕਹਿੰਦੇ ਸਾਰੇ, ਇਸ ਵੇਲੇ ਪੜੋ, ਇਸ ਕਰਕੇ ਬਾਣੀ ਪੜੋ, ਸਿਮਰਨ ਕਰੋ, ਮੋਹ ਤੋਂ ਬਚੋ, ਗੁਰੂ ਅੱਗੇ ਅਰਦਾਸ ਕਰਕੇ। ਜਦੋਂ ਭਾਈ ਜਮਦੂਤ ਦੇ ਦੂਤਾਂ ਨੇ ਪਕੜ ਕੇ ਚਲਾ ਲਿਆ, ਨੇਕਾਈਲ ਮੇਕਾਈਲ ਅਸਰਾਈਲ ਜਬਲਾਈ ਜਬਰਾਈਲ ਸਾਧਕ ਨੇ ਪਕੜ ਕੇ ਜੀਵ ਨੂੰ ਤੋੜ ਲਿਆ ਅੱਗੇ, ਉਸ ਵੇਲੇ ਭੇਤ ਨਹੀਂ ਦੇਣਾ ਕਿਸੇ ਨੇ, ਦੱਸਣਾ ਨਹੀਂ ਕਿੱਧਰ ਨੂੰ ਚੱਲੇ ਹੈ, ਘਰ ਵਾਲੀ ਮਿੱਤਰ ਪੁੱਤਰ ਸੈਨ ਸੰਬੰਧੀ ਸਾਰੇ ਕੋਲ ਬੈਠੇ, ਨਬਜ਼ਾਂ ਫੜੀਆਂ ਰਹਿ ਜਾਣਗੀਆਂ, ਪਤਾ ਨਹੀਂ ਕਿਹੜੇ ਪਾਸੇ ਨੂੰ ਕਰਮਾਂ ਦੇ ਮਾਰੇ ਨੂੰ ਜਾਣਾ ਪੈਣਾ। ਖੈਰ ਮਾਤਰ ਦੇ ਵਿੱਚ ਦੀ ਛੱਡ ਕੇ ਪਰੇ ਹੋ ਜਾਂਦੇ ਆ ਭਾਈ, ਜਿਨ੍ਹਾਂ ਨਾਲ ਪ੍ਰੇਤ ਲਾਈ ਬੈਠਾ ਕਹਿੰਦੇ ਸਾਨੂੰ ਚੰਬੜ ਗਿਆ,
ਜੇ ਤਾਂ ਕੋਲ ਮਾਇਆ ਹੋਵੇ ਤਾਂ ਕਹਿੰਦੇ ਸਾਡਾ ਚੰਦ ਹੈ। ਬੂਟਾ ਸਿੰਘ ਸੀ ਰਾਵਲ ਪਿੰਡੀ ਦਾ, ਇੱਕ ਤਾਂ ਨਰਕਧਾਰੀਆਂ ਦਾ ਉਹ ਨਹੀਂ, ਇੱਕ ਹੋਰ ਸੀ, ਉਹ ਵੀ ਮਹਾਂਪੁਰਖਾਂ ਨੂੰ ਮਿਲਿਆ ਸੀ। ਜਦੋਂ ਨੌਕਰੀ 'ਤੇ ਲੱਗਣ ਵਾਸਤੇ ਗਿਆ ਕਿਰਾਇਆ ਨਾ ਦਿੱਤਾ ਘਰਦਿਆਂ ਨੇ, ਜਦੋਂ ਨੌਕਰੀ 'ਤੇ ਲੱਗ ਗਿਆ ਕਹਿੰਦੇ ਸਾਡਾ ਬੂਟਾ ਸਿੰਘ ਚੰਦ ਹੈ। ਜਦੋਂ ਸਾਰੀ ਮਾਇਆ ਕੋਲੋਂ ਖੋਹ ਲਈ, ਬਾਹਰ ਚਲਿਆ ਗਿਆ, ਮਾਇਆ ਹੋਰ ਕੋਲੇ ਆ ਗਈ, ਕਹਿਣ ਲੱਗੇ ਸਾਡਾ, ਜਦੋਂ ਪਹਿਲਾਂ ਜਾਣ ਲੱਗਾ ਘਰੋਂ, ਉਹ ਕੰਬਲ ਵੀ ਉੱਪਰੋਂ ਲਵਾ ਲਿਆ ਜਿਹੜਾ ਨੌਕਰੀ 'ਤੇ ਲੈ ਕੇ ਆਇਆ ਸੀ। ਜਦੋਂ ਫਿਰ ਮਾਇਆ ਕੋਲੇ ਹੋ ਗਈ ਕਹਿੰਦੇ ਸਾਡਾ ਬੂਟਾ ਸਿੰਘ ਸੂਰਜ ਹੈ। ਕਹਿਣ ਲੱਗਾ ਹੁਣ ਨਹੀਂ ਸੂਰਜ ਡਿੱਕੇ ਚੜ੍ਹਦਾ। ਉਸ ਵੇਲੇ ਉਹਨੇ ਬਾਗ ਲਾਏ, ਇੱਕ ਗੁਰਦੁਆਰਾ ਪਾਇਆ, ਸੰਗਤ ਵਿੱਚ ਮਾਇਆ ਇਕੱਤਰ ਕਰਨ ਲੱਗ ਪਿਆ, ਭਾਵ ਲਾਉਣ ਲੱਗ ਪਿਆ, ਖਰਚ ਕਰਨ ਲੱਗ ਪਿਆ। ਜਦੋਂ ਮਾਇਆ ਕੋਲ ਹੋਵੇ ਉਦੋਂ ਖਾਲਸਾ ਜੀ, ਇਹਦੇ ਨਾਮ ਇਸੇ ਵਾਸਤੇ ਕਿਹਾ ਪਰਸੂ ਪਰਸਾ ਪਰਸਰਾਮ, ਇਹਨੂੰ ਮਾਇਆ ਕੇ ਤੀਨ ਨਾਮ, ਨਹੀਂ ਤੇ ਪਰਸੂ ਹੀ ਹੈ, ਤੇ ਵਾਹਵਾ ਹੋਵੇ ਤੇ ਪਰਸਾ, ਧਨੀ ਹੋਵੇ ਤੇ ਪਰਸਰਾਮ। ਇਸ ਵਾਸਤੇ ਮਾਇਆ ਜਿਹੜੀ ਹੈ, ਜੇ ਕੋਲ ਹੋਵੇ ਤੇ ਸਾਰੇ ਪ੍ਰੇਮ ਕਰਦੇ, ਤਿੰਨ ਮਿੱਤਰ ਮੰਨੇ ਹੈ, ਇੱਕ ਮਾਇਆ, ਇੱਕ ਪਰਾਲਬਧ, ਇੱਕ ਕਰਮ, ਇਹ ਤਿੰਨ ਮਿੱਤਰ ਹੈ। ਮਾਇਆ ਤਦੋਂ ਤੱਕ ਹੈ ਜਦੋਂ ਪਰਾਲਬਧ ਬਣੀ ਹੋਵੇ, ਕਰਮ ਵੀ ਖਾਲਸਾ ਜੀ ਜੇ ਤਾਂ ਚੰਗੇ ਹੈ ਤੇ ਚੰਗੇ ਪਾਸੇ ਦੇ ਖੋਟੇ ਅਤੇ ਨਰਕ ਦੇ ਭਾਗੀ ਬਣਾਉਂਦੇ ਹਨ। ਇਹ ਮਿੱਤਰ ਸਮੇਂ ਮੁਤਾਬਕ ਹੈ, ਧਨ ਇੱਥੋਂ ਦੇ ਮਿੱਤਰ ਹੈ, ਮਨੁੱਖ ਖਾਲਸਾ ਜੀ ਭੂਮਸਾਨਕਾ ਤੱਕ ਮਿੱਤਰ ਹੈ, ਅਤੇ ਪਰਾਲਬਧ ਜਦੋਂ ਖਤਮ ਹੋ ਗਿਆ ਤਾਂ ਪਰਲੋਕ ਨੂੰ ਜਾਣਾ ਹੀ ਜਾਣਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਛੱਡ ਖੜੋਤੇ ਖਿਨਾ ਮਾਹੇ, ਖਿਨ ਮਾਤਰ ਦੇ ਵਿੱਚ ਛੱਡ ਕੇ ਜਿਨ੍ਹਾਂ ਦੇ ਨਾਲ ਪ੍ਰੇਮ ਕੀਤਾ ਸੀ ਦੂਰ ਹੋ ਗਏ, ਜਿਨ੍ਹਾਂ ਨਾਲ ਵਰਤੀ ਪਤਾ ਉਹਨਾਂ ਨੂੰ ਹੈ, ਮਹਾਂਪੁਰਖਾਂ ਨਾਲ ਵੀ ਵਰਤ ਸੀ। ਇੱਕ ਸਮਾਇਆ ਸੀ ਅਮਰੀਕ ਸਿੰਘ ਵੀ ਸਟੇਜ 'ਤੇ ਬੈਠਾ, ਕੰਨ ਖਰਾਬ ਹੋ ਗਿਆ ਸੀ, ਘਰਦਿਆਂ ਨੇ 5 ਰੁਪਈਏ ਕੰਨ ਠੀਕ ਕਰਾਉਣ ਵਾਸਤੇ ਨਹੀਂ ਸੀ ਦਿੱਤੇ ਮਹਾਂਪੁਰਖਾਂ ਨੂੰ, ਉਦੋਂ ਨਿਕਲ ਜਿਹਾ ਸੀ, ਛੋਟਾ ਜਿਹਾ, ਪੜ੍ਹਦਾ ਹੋਣਾ 3ਜੀ 4ਜੀ 'ਚ ਮਸਾਂ, ਇੱਥੇ ਕਿ ਨਹੀਂ ਹੋਵੇਗਾ, ਅਤੇ ਸਾਰਿਆਂ ਨੇ ਸਾਥ ਛੱਡ ਦਿੱਤਾ ਸੀ। ਅਤੇ ਜਿਸ ਦਿਨ ਬਖਸ਼ਿਸ਼ ਹੋ ਗਈ ਸਾਰੇ ਕਹਿਣ ਲੱਗ ਪਏ ਸਾਡਾ ਹੈ ਸਾਡਾ ਹੈ, ਉਦੋਂ ਤੱਕ ਹੀ ਹੈ ਜਦੋਂ ਤੱਕ ਕਿਰਪਾ ਹੁੰਦੀ ਹੈ, ਨਹੀਂ ਤਾਂ ਸਭ ਛੱਡ ਕੇ ਪਾਸੇ ਹੋ ਜਾਂਦੇ ਹਨ। ਇਸੇ ਤਰ੍ਹਾਂ ਦਾਸ ਨਾਲ ਵੀ ਕਿਸੇ ਸਮੇਂ 'ਚ ਵਾਪਰੀ ਸੀ। ਹੱਥ ਮਰੋੜਾ ਤਨ ਕੱਪੇ, ਜਦੋਂ ਭਾਈ ਅੰਤ ਦਾ ਸਮਾਂ ਹੋ ਗਿਆ, ਹੱਥ ਮਰੋੜਨਗੇ ਜਮਦੂਤ, ਸਰੀਰ ਕੰਬੇਗਾ ਉਸ ਵੇਲੇ, ਜਿਹੜਾ ਸਿਓ ਵਰਗਾ ਲਾਲ ਦਗਦਾ ਰੰਗ ਕਰਦਾ ਹੈ, ਕਾਲਾ ਹੋ ਜਾਵੇਗਾ, ਮਰੇ ਤੇ ਚਿੱਟਾ ਹੋ ਜਾਵੇਗਾ, ਪਾਣੀ ਪਾਣੀ ਰਹਿ ਜਾਵੇਗਾ ਸਰੀਰ 'ਚ। ਭਾਈ ਜਿਹੋ ਜਿਹਾ ਸਰੀਰ ਰੂਪੀ ਧਰਤੀ 'ਚ ਬੀਜ ਆ, ਉਹੋ ਜਿਹਾ ਲੂਣਾ ਵੱਢਣਾ ਪਵੇਗਾ। ਇਹ ਕਰਮਾਂ ਦਾ ਸਰੀਰ ਆ ਖਾਲਸਾ ਜੀ, ਜੈਸੀ ਕਲਮ ਉੜੀ ਹੈ ਮਸਤਕ, ਤੈਸੀ ਜੀੜ ਪਾਸ, ਜੈਸਾ ਬੀਜਾ ਸੋ ਲੂਣਾ, ਜਿਹੋ ਜਿਹਾ ਕੋਈ ਬੀਜ ਬੀਜੇਗਾ, ਬੀਜ ਸੋ ਬਚਨ ਕਹੇ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ, ਭਾਲੇ ਦਾਕ ਬਜੌਰੀਆਂ ਕਿੱਕਰ ਬੀਜਾ ਜੱਟ, ਹੰਢਾ ਉਨ ਕਤਾਏ ਦਾ ਪੈਂਦਾ ਲੋੜਾ ਪੱਟ, ਬੀਜ ਦਾ ਤਾਂ ਪਾਪਾ ਰੂਪੀ ਕਿੱਕਰਾਂ ਦੇ ਬੀਜ ਹੈ, ਅਤੇ ਭਾਲ ਦਾ ਬੈਕੁੰਠ ਰੂਪੀ ਦੇਸ਼ ਦੀਆਂ ਮੁਕਤੀਆਂ ਰੂਪੀ ਬਜੌਰ ਦੀਆਂ ਦਾਖਾਂ ਭਾਲਦਾ। ਸੋ ਐਸਾ ਨਹੀਂ ਕਦੇ ਪ੍ਰਾਪਤ ਹੋਵੇਗਾ, ਜੇ ਪਾਪਾ ਰੂਪੀ ਕਿੱਕਰਾਂ ਦੇ ਬੀਜ ਬੀਜੇ ਹੈ ਅਤੇ ਨਰਕਾਂ ਰੂਪੀ ਕਿੱਕਰਾਂ ਦੀ ਛਾਏ ਪ੍ਰਾਪਤ ਹੋਵੇਗੀ, ਇਹ ਕਿੱਕਰਾਂ ਦੀਆਂ ਸੂਲਾਂ ਦਾ ਦੁੱਖ ਭੋਗਣਾ ਪਵੇਗਾ। ਸੋ ਸਤਿਗੁਰੂ ਜੀ ਅੱਗੇ ਬੇਨਤੀ ਕਰੀਏ, ਹੇ ਪਰਮੇਸ਼ੁਰ, ਆਪ ਜੀ ਸਰਨ ਨੂੰ ਗਤੀ ਪ੍ਰਾਪਤ ਹੋਏ ਹਾਂ, ਇਹ ਬੇਨਤੀ ਕਰੀਏ ਚਰਨਾਂ ਰੂਪੀ ਬਹੁਤ ਜਹਾਜ਼ ਹੇ ਪ੍ਰਭੂ ਦੇਤ ਦੇਣਾ ਕਰੋ, ਜਿਹੜਾ ਬਣ ਜਾਵੇ ਉਹਨਾਂ ਨੂੰ ਚਰਨ ਜੋ ਅੱਧ ਸਥਾਨ ਆਸਰਾ ਰੂਪ ਹੈ, ਉਹ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋਤਰੇ ਪਾਰ ਰੂਪ ਜੋ ਜਹਾਜ਼ ਹੈ, ਬਹੁਤ ਨਾਮ ਜਹਾਜ਼ ਦਾ ਹੈ, ਉਹ ਪਰਮੇਸ਼ੁਰ ਵਾਹਿਗੁਰੂ ਉਹਨਾਂ ਨੂੰ ਦੇ ਦਿੰਦਾ ਹੈ, ਦਿੰਦਾ ਸੀ, ਜਿਹੜਾ ਜਪੇਗਾ ਉਹਨਾਂ ਨੂੰ ਦੇਵੇਗਾ। ਹੁਣ ਤਾਂ ਚਰਨਾਂ ਦਾ ਵੀ ਬੜਾ ਭਾਰੀ ਰੌਲਾ ਪਿਆ ਫਿਰਦਾ, ਨਰਕ ਤਾਰੀਆਂ ਕਹਿੰਦੇ ਸਾਡੇ ਅੰਗੂਠੇ ਹੀ ਮੂੰਹ 'ਚ ਲਓ, ਰਾਧਾ ਸਵਾਮੀ ਕਹਿੰਦੇ ਅਸੀਂ ਮੈਲ ਹੀ ਨਹੀਂ ਲੱਗਣ ਦਿੰਦੇ ਪੈਰ ਨੂੰ, ਬੜਾ ਪਾਣੀ ਉੱਜਲ ਚਿੱਟਾ ਹੀ ਰਹਿੰਦਾ। ਇੱਕ ਹੋਰ ਹੀ ਜੰਮ ਪਿਆ ਇੱਧਰ ਗੁਰਦਾਸਪੁਰ ਦੇ ਇਲਾਕੇ 'ਚ, ਉਹ ਕਹਿੰਦਾ ਮੇਰੀ ਅੱਡੀ ਚੰਗੀ ਹੈ, ਵੀ ਧੋਖੇ ਪੀ ਲਿਆ ਕਰੋ, ਅੰਗੂਠਾ ਨਹੀਂ ਮੂੰਹ 'ਚ ਪਾਉਣਾ, ਅਤੇ ਇਸ ਤਰ੍ਹਾਂ ਦੇ ਬੜੇ ਪਖੰਡੀ ਹੈ। ਪਰ ਭਾਈ ਇੱਕ ਗੁਰੂ ਕਾ ਗੁਰਸਿੱਖ ਕਵੀ ਹੋਇਆ ਨਿਹਾਲ ਸਿੰਘ, ਉਹਨੇ ਕਲਗੀਧਰ ਦੇ ਚਰਨਾਂ ਦਾ ਜ਼ਿਕਰ ਕੀਤਾ ਹੈ, ਜੋਈ ਪਾਦ ਲਾਛਮੀ ਝਸਤ ਮੰਜ ਦੀਨਾ ਨਾਥ, ਜੋਈ ਪਾਦ ਨਾਂਗੇ ਦੌਰੇ ਗਜ ਹਿੱਤ ਹੇਰੇ ਹੈ, ਜੋਈ ਪਾਦ ਗੌਤਮ ਕੀ ਨਾਰ ਕੋ ਸੁਗਧ ਭਏ, ਜੋਈ ਪਾਦ ਨੇਤਕੀ ਕੇ ਪਾਛੇ ਭਏ ਚੇਰੇ ਹੈ, ਜੋਈ ਪਾਦ ਰਿਖੀ ਮੁਨੀ ਸਭ ਸੇਵਤ ਹੈ, ਜੋਈ ਪਾਦ ਕਾਜ ਨੇ ਪਕੜ ਕਰ ਫੇਰੇ ਹੈ, ਸਾਹਿਬ ਮੁਕੰਦ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ, ਖੋਜ ਖੋਜ ਦੇਖੇ ਸੋਈ ਪਾਦ ਤੇਰੇ ਹੈ, ਐਸੇ ਤੇਰੇ ਪਵਿੱਤਰ ਚਰਨ ਹੈ, ਐਸੇ ਸਤਿਗੁਰ ਸੱਚੇ ਪਾਤਸ਼ਾਹ ਚਰਨਾਂ ਰੂਪੀ ਜਹਾਜ਼ ਦਾ ਆਸਰਾ।
कृपा करके सानू भी बख्शो सो खालसा जी टाइम हो सकता वध लग गया होवे संगत खिमा बख्शे हुण भोग पवेगा भोग तो उपरंत ज्ञानी रागी भाई बलवीर सिंह जी जेडे दिल्ली वाले करके मशहूर है वह कीर्तन अद्धे घंटे अद्धा घंटा करनगे उस तो पिछों अगला प्रोग्राम जो होगा वह कीर्तन के टाइम से बेनती की जाएगी सो सारिया संगत सारिया संगत के चरणों में बेनती है कि इस तरह टका बैठे रहना है सतगुरु जी बेनती की गुरु साहबान सच्चे पातशाह महीने का आप जी ने कर्तव्य दसिया है इस महीने द्वारा बड़ा आप जी ने दसा कि जीव कष्ट भोगदा है पर की मुक्ति भी हो सकती भला भी है महाराज कहते हाँ सुनो पढ़ो पंक्ति फेर रहे नरक ना पाई है महाराज कहते भाई से ओ नरक ना पाई है नहीं पवेगा कौन कहते भा दोए भा नाम है साड़न का कहते भा दिती साड़ दिती फलानी चीज भस्म हो गई भा नाम है साड़ना ते दो नाम है दुबदा का जिन्होंने ब्रह्म अभ्यास रूपी भा प्रकाश अग दे नाल दुबदा निवृत करन रूप साड़ दिता है ना नरक ना पाई है ना नहीं ना निश्चय करके ते ना मनुख नन्ना कर मुक्ता है ना नाम है नहीं दा ना नाम है मनुख दा ना नाम है निश्चय दा ना नहीं ओ से ओ ना मनुख निश्चय करके नरक ना पाई है नहीं पवेगा नरक विच ओ मनुख कौन गुर रखण वाला हेत गुर रखण वाला हेत जिहड़ा गुरु दे नाल हेत रखण वाला मनुख है प्रेम करन वाला मनुख है नरक ना पाई है ਉਹ ਨਹੀਂ ਪਵੇਗਾ ਤੇ ਜਿਹੜਾ ਪਖੰਡੀ ਨਾਲ ਹੈ ਉਹ ਜ਼ਰੂਰ ਪਵੇਗਾ ਨਰਕ ਪਾਈ ਹੈ ਤੇ ਨਾ ਗੁਰ ਰੱਖਣ ਵਾਲਾ ਹੇਤ ਜਿਹੜਾ ਨਹੀਂ ਰੱਖਣ ਵਾਲਾ ਹੇਤ ਗੁਰੂ ਨਾਲ ਨਰਕ ਪਾਈ ਹੈ ਤੇ ਜਿਹੜਾ ਪ੍ਰੇਮ ਰੱਖਣ ਵਾਲਾ ਨਰਕ ਨਾ ਪਾਈ ਹੈ ਉਹ ਨਹੀਂ ਕਦੇ ਵੀ ਪਵੇਗਾ ਇਸ ਵਾਸਤੇ ਪੂਰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਾਂ ਪ੍ਰੇਮ ਕਰੀਏ ਖੰਡੇ ਬਾਟ ਦਾ ਅਮਰ ਛਕੀਏ ਗੁਰੂ ਦੇ ਲੜ ਲੱਗੀਏ ਤੇ ਦੁਬਦਾ ਤੋਂ ਬਚੀਏ ਅੱਜ ਬੁੱਧਵਾਰ ਦੇ ਨਾਨਕ ਪ੍ਰਭ ਸਰਨਾਗਤੀ ਚਰਨ ਗੁਹਤ ਪ੍ਰਭ ਦੇਤ ਸੇ ਭਾਤੋ ਨਰਕ ਨਾ ਪਾਈ ਹੈ ਗੁਰ ਰੱਖਣ ਵਾਲਾ ਹੇਤ ਪਦ ਪਰਮ ਭੁਲਾਣੀਆਂ ਦੂਜਾ ਲੱਗਾ ਹੇਤ ਲੱਖ ਸਿੰਗਾਰ ਬਣਾਇਆ ਕਾਰਜ ਨਾਹੀਂ ਕੇਤ ਜਿਤ ਦਿਨ ਦੇ ਬਿਨਸ ਸੀ ਤਿਤ ਵੇਲਾ ਕੈਸਨ ਪਰੇਤ ਪਕੜ ਚਲਾਇਨ ਦੂਤ ਜਾਮ ਕਿਸੈ ਨ ਦੇਨੀ ਭੇਤ ਛੱਡ ਖੜੋ ਤੇ ਖਿਨ ਮਾਹੇ ਜਿਨ ਸਿਉ ਲੱਗਾ ਹੇਤ ਹੱਥ ਮਰੋੜ ਤਨ ਕਪੇ ਸਿਆਉ ਹੋਆ ਸੇਤ ਜਿਹਾ ਬੀਜੈ ਸੋ ਲੁਣਾ ਕਰਮ ਸੰਦੜਾ ਖੇਤ ਨਾਨਕ ਪ੍ਰਸਰਣ ਗਤੀ ਚਰਨ ਬੋਹਿਤ ਪ੍ਰਭ ਦੇਤ ਸੇ ਭਾਦੋ ਨਰਕ ਨਾ ਪਾਈਆ ਗੁਰ ਰੱਖਣ ਵਾਲਾ ਹੇਤ ਸੇ ਭਾਦੋ ਨਰਕ ਨਾ ਪਾਈਆ ਗੁਰ ਰੱਖਣ ਵਾਲਾ ਹੇ